हाँ जी दोस्तों, स्वागत है तुहाडा अपने इस नवें ब्लॉग विच। ते दोस्तों अज आप आए हैं हीरा महल नाभा, जो कि एक नाभे का खूबसूरत महल है। तो इत्थों का इतिहास की है तुहानू असीं सब कुछ इस वीडियो विच जाणू करावांगे। तो गल करावांगे राजे राणी की, जो कि बंसज इत्थे रह रहे ने, ते उन्हां नाल भी गल करावांगे। तो इत्थों का की इतिहास है तुहानू सब कुछ इस वीडियो विच दसांगे। तो तुहानू असीं अंदरों दिखावांगे भी किवें दा इह महल बनिया होया, तो किसने बनाया, तो इहदा की इतिहास है, तुहानू असीं इस वीडियो दे राही दसांगे। तो दोस्तों साडे नाल बने रहना साडी वीडियो दे नाल, ते साडे चैनल नू भी सबसक्राइब करना ना भुलना। सो दोस्तों आपां आ चुके हां हुण हीरा महल दे विच। तो हीरा महल दे असीं बाहर राउंड लगा रहे हां, ते तुहानू बाहर दा दिखा रहे हां दृश्य, हीरा महल बाहर तों किवें दा दिसदा है। दोस्तों तुहानू असीं इतिहास इसका सारा कुछ दसांगे, ते आपां गल भी करावांगे तुहाडा इस जो हुण महल विच आ के रह रहे ने राजा जी दे वंशज। ते पिछे जे आए ने हुण 2-3 मंथ तो, ते विच विच दी गेड़ा मारदे रहिंदे ने, ते हुण दुबारा इन्हां ने वापसी कीती है। हुण इत्थे पिछे जे काफ़ी ज़्यादा शूटिंगां भी होईयां सी गाणे दीआं, ते काफ़ी ज़्यादा चर्चा विच भी आया सी इह आह महल। ते इसदा इतिहास काफ़ी ज़्यादा भी वधिया आपां कह सकदे हाँ। तो इतों के राजा हुंदा सी, ते ओ काफ़ी ज़्यादा दयालु टाइप दे आदमी सी। ते अज तो 2 साल पहला भी मैं इतों की वीडियो बनाई सी, ते पर मैनू इसका कुछ ज़्यादा इतिहास नहीं पता सी, ते अंदर दी वीडियो आपां नहीं बनाई सी। ते हुण आपां तुहानू दिखावांगे अंदर दा भी ये किवें बनिया होया, ते की कुछ इहदे विच आर्ट ने, जो कि तुहानू असीं सब कुछ इस वीडियो दे राही दिखावांगे। तो दोस्तों देख सकते हो ये भी एंट्री गेट है, तो इस दे लगभग 3-4 गेट ने। तो आ देख सकते हो एक असी छोटे होंदे सी जदों इत्थों दे लंघिया करदे सी, ते अज मैं हुण काफ़ी टाइम बाद इत्थे आया, ते हुण इत्थे वीडियो बनाउण लग्गिया। तुसीं देख सकते हो काफ़ी ज़्यादा ये खूबसूरत राजे का महल। तो हुण इत्थों इस महल विच रंग रोगन वगैरह किया जाना, तो इसकी केयर वधी तरीके नाल कीती जानी है। सो तुसीं सारे जने दस्यो ते भी तुहानू किवें दा लग्गिया ये महल, तुसीं देख सकते हो बाहर तो। ते दोस्तों तुसीं देख सकते हो इत्थों दे गेट वगैरह देख सकते हो काफ़ी ज़्यादा पुराने ने, ते आह देखो डिजाइन किन्ना ज़्यादा प्यारा है। ते हुण आह गेट भी देख सकते हो बहुत ही ज़्यादा ये पुराने टाइम दे ने, ते लगभग इहदा इतिहास काफ़ी ज़्यादा पुराना है। ते तुहानू असीं सब कुछ हिस्टरी विच दस्सांगे कदों ये महल बनिया, ते इहदा की इतिहास है तुहानू सब कुछ असीं दस्सांगे। ते हुण तुहानू लै चलदे आ दूसरे हिस्से वल, ते इह बाहर बाहर दा हिस्सा तुहाडे सामने आ, ते अंदर दा भी तुहानू दिखावांगे किवें दा बनिया होया ये महल। या देख सकदे हो तुसीं बाहर तो अते दोस्तों तुसीं देख सकते हो एक चीज़ होर, देखो आह मोरनियाँ बनाई हुई ने, मोरनियाँ की देखो कलाकृति कितनी सोहनी बनाई हुई है। तो देखो पुराने टाइम देखो मिस्त्री किदां दे हुंदे सी, कितना सोहना खूबसूरत बनाया हुआ है महल, सब कुछ लक्कड़ दा ही कलाकृतियाँ ने। तो एक गल होर पता लगी है इस महल की, कहिंदे ने यह महल बनाया सी राजस्थान के कलाकारां ने। तो उदों के टाइम विच एवें हुंदा सी कि मतलब कि दूसरे स्टेट के जदों कोई कलाकार आउंदे सी ना भी किसी महल नूं बनाउण वास्ते, तो उन्हां नूं टैक्स देना पैंदा सी। पर राजा जी ने जो कि राजस्थान के कलाकार सी उन्हां नूं इत्थे बुलाया, तो उन्हां दा टैक्स भी खुद भी उन्होंने आप भरिया या माफ़ करवाया। तो उन्हां नूं इस महल बनाउण दे बहुत ज़्यादा मतलब कि इनाम के तौर पर पैसे दिए गए, तो उन्होंने यह खूबसूरत महल बनाया जो कि तुसी देख सकते हो कितना सोहना तो खूबसूरत आप महल कह सकते हैं। अते दोस्तों इस महल का तुहानू सब कुछ असी दसांगे, ये सिर्फ तुहानू असी बाहर का दिखा रहे हैं। तो एंट्री गेट एक पहला सी, ते एक सैकेंड एंट्री गेट आ चुका है जिथे कुछ टाइम पहला क्लासा जी लगदिया सी, इत्थे शायद कॉलेज खुलिया होया सी। ते हुण देख सकते हो आ भी देखो कितना सोहना बनाया होया बालकनी वगैरह, इत्थे जिद्दां कि हुण पिछे जी शूटिंगां होईयां सी, ते आरने दा गाना होया सी, ते सिमर दराहे ने शूटिंग कीती सी, ते काफ़ी ज़्यादा ये महल खूबसूरत है। जेकर आपां गल करदे आं इतिहास दी
1748 ਤੋਂ ਲੈ ਕੇ 1765 ਤੱਕ ਜੋ ਮੁਗਲ ਬਾਦਸ਼ਾਹ ਹੁੰਦਾ ਸੀ ਉਹਨਾਂ ਦੁਆਰਾ ਸਿੱਖਾਂ 'ਤੇ ਕਾਫੀ ਜ਼ਿਆਦਾ ਅੱਤਿਆਚਾਰ ਕੀਤਾ ਜਾਂਦਾ ਸੀ। ਅਤੇ ਦੋਸਤੋ ਉਸ ਟਾਈਮ ਵਿੱਚ ਦੋ ਦਲ ਹੁੰਦੇ ਸੀ, ਇੱਕ ਦਲ ਹੁੰਦਾ ਸੀ ਬੁੱਢਾ ਦਲ ਅਤੇ ਦੂਜੇ ਪਾਸੇ ਹੁੰਦਾ ਸੀ ਧਰਮ ਦਲ। ਅਤੇ ਇਹਨਾਂ ਦੋਨੇ ਦਲਾਂ ਨੇ ਦੇਖਿਆ ਕਿ ਮੁਗਲ ਨੇ ਜੋ ਕਿ ਸਿੱਖਾਂ 'ਤੇ ਕਾਫੀ ਜ਼ਿਆਦਾ ਅੱਤਿਆਚਾਰ ਕਰ ਰਹੇ ਨੇ, ਇਹਨਾਂ ਦਾ ਕੁਛ ਕੀਤਾ ਜਾਵੇ। ਅਤੇ ਦੋਸਤੋ ਇਹਨਾਂ ਦੋਨੇ ਦਲਾਂ ਦੇ ਵਿੱਚ 5 ਜੱਥੇ ਸੀ ਅਤੇ ਉਸ ਤੋਂ ਬਾਅਦ ਇਹਨਾਂ ਨੇ ਮਿਸਲਾਂ ਤਿਆਰ ਕੀਤੀਆਂ ਅਤੇ ਉਹਨਾਂ ਮਿਸਲਾਂ ਦੀ ਟੋਟਲ ਗਿਣਤੀ ਸੀ 12 ਅਤੇ ਜਿਨ੍ਹਾਂ ਵਿੱਚ ਸੀ ਰਾਮਕੜੀਆ, ਨਿਸ਼ਾਨ ਵਾਲੀਆ ਅਤੇ ਇਹਨਾਂ ਵਿੱਚ ਇੱਕ ਮਿਸਲ ਸੀ ਜਿਹਦਾ ਨਾਮ ਸੀ ਫੁਲਕੀਆ ਮਿਸਲ। ਅਤੇ ਹੁਣ ਆਪਾਂ ਫੁਲਕੀਆ ਮਿਸਲ ਬਾਰੇ ਹੀ ਗੱਲ ਕਰਨ ਜਾ ਰਹੇ ਹਾਂ। ਆਪਾਂ ਗੱਲ ਕਰੀਏ ਫੁਲਕੀਆ ਮਿਸਲ ਦਾ ਪਹਿਲਾ ਪ੍ਰਧਾਨ ਸੀ ਚੌਧਰੀ ਫੂਲ ਸਿੰਘ ਅਤੇ ਚੌਧਰੀ ਫੂਲ ਸਿੰਘ ਦੇ ਅੱਗੇ ਪੁੱਤਰ ਸਨ 6 ਜਿਨ੍ਹਾਂ ਵਿੱਚ ਸੋ ਇੱਕ ਦਾ ਨਾਮ ਸੀ ਤਿਲੋਕਾ ਸਿੰਘ। ਤਿਲੋਕਾ ਸਿੰਘ ਕੋਲ ਹੀ ਨਾਭੇ ਦੀ ਰਿਆਸਤ ਸੀ। ਅਤੇ ਅੱਗੇ ਇਹਨਾਂ ਦੀ ਪੀੜ੍ਹੀ ਦੀ ਗੱਲ ਕਰੀਏ, ਇਹਨਾਂ ਦੇ ਦੋ ਪੁੱਤਰ ਸਨ ਸੁਖਚੈਨ ਸਿੰਘ ਅਤੇ ਗੁਰਦਿੱਤਾ ਸਿੰਘ। ਸੁਖਚੈਨ ਅਤੇ ਗੁਰਦਿੱਤਾ ਵਿੱਚ ਆਪਸ ਵਿੱਚ ਨਹੀਂ ਬਣਦੀ ਸੀ ਅਤੇ ਸੁਖਚੈਨ ਨੂੰ ਹੋਰ ਪਾਸੇ ਦੀ ਰਿਆਸਤ ਦੇ ਦਿੱਤੀ ਅਤੇ ਗੁਰਦਿੱਤੇ ਨੂੰ ਦੇ ਦਿੱਤੀ ਨਾਭੇ ਦੀ। ਉਸ ਤੋਂ ਗੁਰਦਿੱਤੇ ਦੇ ਪੁੱਤਰ ਦਾ ਨਾਮ ਸੀ ਭਗਵਾਨ ਸਿੰਘ। ਗੁਰਦਿੱਤੇ ਤੋਂ ਬਾਅਦ ਵਿੱਚ ਭਗਵਾਨ ਸਿੰਘ ਨੂੰ ਨਾਭੇ ਦੀ ਰਿਆਸਤ ਦਿੱਤੀ ਗਈ। ਨਾਭੇ ਦੇ ਰਾਜੇ ਸੀ ਭਗਵਾਨ ਸਿੰਘ। ਅਤੇ ਦੋਸਤੋ 1871 ਵਿੱਚ ਇਹਨਾਂ ਦੀ TV ਹੋਣ ਕਾਰਨ ਇਹਨਾਂ ਦੀ ਮੌਤ ਹੋ ਗਈ। ਰਾਜੇ ਭਗਵਾਨ ਸਿੰਘ ਦੀ ਮੌਤ ਹੋਣ ਤੋਂ ਬਾਅਦ ਵਿੱਚ ਨਾਭੇ ਦਾ ਕੋਈ ਵੀ ਰਾਜਾ ਨਹੀਂ ਸੀ ਅਤੇ ਰਾਜੇ ਭਗਵਾਨ ਸਿੰਘ ਦਾ ਕੋਈ ਵੀ ਪੁੱਤਰ ਨਹੀਂ ਸੀ ਜੋ ਕਿ ਨਾਭੇ ਦੀ ਗੱਦੀ ਨੂੰ ਸਾਂਭ ਸਕੇ। ਤੋ ਉਸ ਟਾਈਮ ਇੱਕ ਵੱਡਾ ਫੈਸਲਾ ਲਿੱਤਾ ਗਿਆ। ਪਟਿਆਲਾ ਦੇ ਜੀਂਦ ਦੇ ਸ਼ਾਸਕਾਂ ਨੇ ਇੱਕ ਫੈਸਲਾ ਲਿੱਤਾ ਕਿ ਇੱਕ ਬੱਚੇ ਨੂੰ ਗੋਦ ਲਿੱਤਾ ਜਾਵੇ ਜੋ ਕਿ ਨਾਭੇ ਦਾ ਰਾਜਾ ਬਣ ਸਕੇ। ਅਤੇ ਉਸ ਟਾਈਮ ਹੀਰਾ ਸਿੰਘ ਜੋ ਕਿ ਪਿੰਡ ਬਡਰੁੱਖਾਂ ਜੀਂਦ ਡਿਸਟ੍ਰਿਕਟ ਸੰਗਰੂਰ ਤੋਂ ਸੀ, ਉਹਨਾਂ ਨੂੰ ਨਾਭੇ ਦੀ ਗੱਦੀ ਸੌਂਪੀ ਗਈ। ਅਤੇ ਦੋਸਤੋ 1871 ਤੋਂ ਲੈ ਕੇ 1911 ਤੱਕ ਰਾਜਾ ਹੀਰਾ ਸਿੰਘ ਨੇ ਨਾਭੇ ਉੱਤੇ ਰਾਜ ਕੀਤਾ। ਹੀਰਾ ਸਿੰਘ ਦੇ ਆਉਣ ਤੋਂ ਬਾਅਦ ਵਿੱਚ ਨਾਭੇ ਦਾ ਨਕਸ਼ਾ ਬਿਲਕੁਲ ਹੀ ਚੇਂਜ ਹੋ ਗਿਆ। ਉਹਨਾਂ ਦੁਆਰਾ ਕਾਫੀ ਵੱਡੇ ਵੱਡੇ ਕੰਮ ਕੀਤੇ ਗਏ, ਜਿੱਦਾਂ ਕਿ ਸਕੂਲ, ਕਾਲਜ, ਮਹਿਲ ਵਗੈਰਾ ਬਣਾਏ ਗਏ ਅਤੇ ਸੜਕਾਂ ਦਾ ਨਿਰਮਾਣ ਕਰਵਾਇਆ ਗਿਆ, ਜਿਸ ਤੋਂ ਬਾਅਦ ਨਾਭਾ ਇੱਕ ਖੂਬਸੂਰਤ ਸ਼ਹਿਰ ਬਣ ਗਿਆ। ਅਤੇ ਦੋਸਤੋ ਉਹਨਾਂ ਨੇ ਇੱਕ ਨਹਿਰ ਦਾ ਵੀ ਨਿਰਮਾਣ ਕਰਵਾਇਆ। ਰਾਜਾ ਹੀਰਾ ਸਿੰਘ ਦੇ ਚੰਗੇ ਕੰਮਾਂ ਕਰਕੇ ਉਹਨਾਂ ਨੂੰ 1877 ਵਿੱਚ 13 ਤੋਪਾਂ ਦੀ ਸਲਾਮੀ ਵੀ ਦਿੱਤੀ ਗਈ। ਅਤੇ 40 ਸਾਲ ਰਾਜ ਕਰਨ ਤੋਂ ਬਾਅਦ ਵਿੱਚ 25 ਦਸੰਬਰ 1911 ਨੂੰ ਉਹਨਾਂ ਨੇ ਹੀਰਾ ਮਹਿਲ ਦੇ ਵਿੱਚ ਅੰਤਿਮ ਸਾਹ ਲਿੱਤੇ। ਉਪਵਾਸ ਹੋਣ ਤੋਂ ਬਾਅਦ ਵਿੱਚ ਮਾਤਾ ਜਸਮੀਰ ਕੌਰ ਦੀ ਕੁੱਖੋਂ ਪੈਦਾ ਹੋਏ ਰਾਜਾ ਰਿਪੂ ਦਮਨ ਸਿੰਘ ਨੇ ਨਾਭੇ ਦੀ ਗੱਦੀ ਨੂੰ ਸੰਭਾਲਿਆ। ਜੇਕਰ ਆਪਾਂ ਗੱਲ ਕਰੀਏ ਰਾਜਾ ਰਿਪੂ ਦਮਨ ਸਿੰਘ ਜੋ ਕਿ ਅੰਗਰੇਜ਼ਾਂ ਦੇ ਹਮੇਸ਼ਾ ਹੀ ਖਿਲਾਫ ਰਿਹਾ, ਉਹਨਾਂ ਨੇ ਨਾਭੇ ਉੱਤੇ ਕਾਫੀ ਸਾਰ ਰਾਜ ਕੀਤਾ। ਨਾਭੇ ਦੀ ਹਿਸਟਰੀ ਬਹੁਤ ਜ਼ਿਆਦਾ ਲੰਬੀ ਹੈ ਅਤੇ ਆਪਾਂ ਬਸ ਸਿਰਫ ਸ਼ੋਰਟ ਵਿੱਚ ਦੱਸੀ ਹੈ। ਅਤੇ ਜੇਕਰ ਆਪਾਂ ਹੁਣ ਗੱਲ ਕਰੀਏ ਹੀਰਾ ਮਹਿਲ ਦੇ ਵਿੱਚ ਰਾਜਾ ਹੀਰਾ ਸਿੰਘ ਦੇ ਵੰਸ਼ ਵਿੱਚੋਂ ਹੀ ਰਹਿ ਰਹੇ ਹਨ। ਜੇਕਰ ਆਪਾਂ ਗੱਲ ਕਰੀਏ ਰਾਜਾ ਹੀਰਾ ਸਿੰਘ ਦੇ ਪੁੱਤਰ ਰਿਪੂ ਦਮਨ ਸਿੰਘ ਅਤੇ ਉਹਨਾਂ ਦੇ ਪੁੱਤਰ ਮਹਾਰਾਜਾ ਪ੍ਰਤਾਪ ਸਿੰਘ ਅਤੇ ਉਹਨਾਂ ਦਾ ਬੇਟਾ ਹਿੰਮਤ ਸਿੰਘ, ਹਿੰਮਤ ਸਿੰਘ ਦੀ ਜੋ ਕਿ ਘਰ ਵਾਲੀ ਹੈ ਅਤੇ ਉਹਨਾਂ ਦੀ ਨੂੰਹ ਰਾਣੀ ਹੁਣ ਹੀਰਾ ਮਹਿਲ ਵਿੱਚ ਆਏ ਹੋਏ ਨੇ। ਅਤੇ ਦੋਸਤੋ ਹੁਣ ਅਸੀਂ ਮਹਿਲ ਦੇ ਅੰਦਰ ਜਾ ਰਹੇ ਹਾਂ ਅਤੇ ਤੁਹਾਨੂੰ ਬਾਹਰ ਦਾ ਤੁਹਾਨੂੰ ਦ੍ਰਿਸ਼ ਅਸੀਂ ਵੀਡੀਓ ਵਿੱਚ ਦਿਖਾ ਦਿੱਤਾ ਹੈ ਅਤੇ ਇਸ ਤੋਂ ਬਾਅਦ ਹੁਣ ਅਸੀਂ ਕਰਨ ਲੱਗੇ ਅੰਦਰ ਐਂਟਰੀ ਅਤੇ ਤੁਹਾਨੂੰ ਦਿਖਾਵਾਂਗੇ ਅੰਦਰ ਦਾ ਕੀ ਕੁਛ ਹਾਲ ਹੈ। ਅਤੇ ਦੋਸਤੋ ਦੇਖ ਸਕਦੇ ਹੋ ਤੁਸੀਂ ਆ ਗਾਡਰ ਦੇਖ ਸਕਦੇ ਹੋ ਕਿੰਨੇ ਪੁਰਾਣੇ, ਲਗਭਗ ਪੱਥਰਾਂ ਦੇ ਬਣੇ ਹੋਏ ਨੇ। ਅਤੇ ਦੇਖੋ ਛੱਤਾਂ ਦੇ ਥੋੜ੍ਹੀ ਹਾਲਤ ਥੋੜ੍ਹੀ ਜਿਹੀ ਖਰਾਬ ਹੋ ਚੁੱਕੀ ਹੈ ਪਰ ਇਸ ਨੂੰ ਹੁਣ ਮੇਨਟੇਨ ਕੀਤਾ ਜਾਣਾ ਕਿਉਂਕਿ ਇੱਥੇ ਰਾਜੇ ਦੇ ਜੋ ਵੰਸ਼ਜ ਨੇ ਇੱਥੇ ਆ ਚੁੱਕੇ ਨੇ। ਅਤੇ ਤੁਹਾਨੂੰ ਅਸੀਂ ਕੁਛ ਦੱਸਣਾ ਵੀ ਚਾਹਾਂਗੇ ਇਸ ਵੀਡੀਓ ਵਿੱਚ ਕਿਉਂਕਿ ਪਿੱਛੇ ਜੇ ਇੱਥੇ ਮਹਿਲ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਹੁਣ ਇੱਥੇ ਰਾਜੇ ਦੇ ਵੰਸ਼ਜ ਆ ਚੁੱਕੇ ਨੇ ਜਿਨ੍ਹਾਂ ਦਾ ਇਹ ਮਹਿਲ ਸੀ। ਅਤੇ ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ ਅੰਦਰ ਦਾ ਪੂਰਾ ਦ੍ਰਿਸ਼। ਤੁਸੀਂ ਦੇਖ ਸਕਦੇ ਹੋ ਦੋਸਤੋ ਕਿੰਨਾ ਸੋਹਣਾ ਹੀ ਖੂਬਸੂਰਤ ਇਹ ਮਹਿਲ ਬਣਾਇਆ ਹੋਇਆ। ਇਹ ਹੈ ਮੇਨ ਐਂਟਰੀ ਗੇਟ ਅਤੇ ਆ ਦੇਖ ਸਕਦੇ ਹੋ ਦੋਸਤੋ ਕਿਵੇਂ ਦੀ ਹੁੰਦੀ ਸੀ ਪੁਰਾਣੀ ਮਹਿਲ ਅਤੇ ਆਹ ਦੇਖ ਸਕਦੇ ਹੋ। ਹੁਣ ਅਸੀਂ ਜਾ ਰਹੇ ਹਾਂ ਅੰਦਰ ਅਤੇ ਤੁਹਾਡੀ ਗੱਲ ਵੀ ਕਰਵਾਵਾਂਗੇ ਅਤੇ ਇੱਥੇ ਹੁਣ ਇੱਥੇ ਪ੍ਰਕਾਸ਼ ਉਤਸਵ ਵੀ ਹੋਇਆ ਸੀ ਅਤੇ ਇੱਥੇ ਹੁਣ ਗੁਰੂ ਗ੍ਰੰਥ ਸਾਹਿਬ ਵੀ
ਵਿਰਾਸ ਦਿੱਤੇ ਗਏ ਨੇ ਅਤੇ ਇੱਥੇ ਹਰ ਰੋਜ਼ ਪਾਠ ਹੁੰਦਾ ਅਤੇ ਬਾਕੀ ਹੁਣ ਪੱਕਾ ਇੱਥੇ ਰਹਿਣ ਬਸੇਰਾ ਹੋ ਜਾਣਾ ਰਾਜਾ ਜੀ ਦਾ। ਆਹ ਦੇਖ ਸਕਦੇ ਹੋ ਅੰਦਰ, ਅਤੇ ਆਹ ਦੇਖ ਸਕਦੇ ਛੱਤਾਂ ਦੇਖੋ ਕਿੰਨੀਆਂ ਉੱਚੀਆਂ ਉੱਚੀਆਂ ਛੱਤਾਂ ਨੇ, ਜੋ ਕਿ ਹੁਣ ਦੇ ਟਾਈਮ ਆਪਾਂ ਦੇਖ ਸਕਦੇ ਹਾਂ 10 ਜਾਂ 12 ਫੁੱਟ ਤੱਕ ਹੀ ਹੁੰਦੀਆਂ ਨੇ। ਅਤੇ ਆਹ ਦੇਖ ਸਕਦੇ ਹੋ ਲਗਭਗ 40-50 ਫੁੱਟ ਦੇ ਉੱਪਰ ਇਹ ਛੱਤਾਂ ਪਾਈਆਂ ਹੋਈਆਂ ਨੇ, ਅਤੇ ਕਿੰਨੀਆਂ ਜ਼ਿਆਦਾ ਖੂਬਸੂਰਤ ਦੇਖੋ, ਕਿੰਨੇ ਸਾਲ ਹੋ ਗਏ ਇਸ ਛੱਤਾਂ ਪਾਈਆਂ ਨੂੰ, ਜੋ ਕਿ ਉਵੇਂ ਦੀਆਂ ਹੀ ਖੜੀਆਂ ਨੇ। ਆਹ ਦੇਖ ਸਕਦੇ ਹੋ ਦੋਸਤੋ ਕਿੰਨਾ ਸੋਹਣਾ ਇਹ ਬਣਾਇਆ ਹੋਇਆ ਪੂਰਾ। ਅਤੇ ਦੋਸਤੋ ਹੁਣ ਅਸੀਂ ਅੰਦਰ ਆ ਚੁੱਕੇ ਹਾਂ ਮਹਿਲ ਦੇ, ਅਤੇ ਇਸ ਮਹਿਲ ਵਿੱਚ ਐਂਟਰ ਕਰਨ ਲਈ ਪਰਮਿਸ਼ਨ ਦੀ ਜ਼ਰੂਰਤ ਪੈਂਦੀ ਆ, ਜੋ ਕਿ ਅਸੀਂ ਲੈ ਲਈ ਹੈ। ਅਤੇ ਅੱਜ ਤੋਂ 2-3 ਸਾਲ ਪਹਿਲਾਂ ਵੀ ਇਸ ਮਹਿਲ ਵਿੱਚ ਜਦੋਂ ਅਸੀਂ ਆਏ ਸੀ ਤਾਂ ਸਾਨੂੰ ਪਰਮਿਸ਼ਨ ਲੈਣ ਦੀ ਲੋੜ ਪਈ ਸੀ, ਅਤੇ ਅੱਜ ਸਾਨੂੰ ਪਰਮਿਸ਼ਨ ਲੈ ਲਈ ਹੈ ਅਤੇ ਸਾਥੋਂ ਲਿਖਵਾਇਆ ਵੀ ਗਿਆ ਅਸੀਂ ਵੀ ਇਸ ਮਹਿਲ ਵਿੱਚ ਆਏ ਹੋਏ ਹਾਂ। ਸੋ ਸਭ ਕੁਝ ਅਸੀਂ ਆਪਣਾ ਕੰਮ ਨਿਪਟਾ ਲਿਆ, ਅਤੇ ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮਹਿਲ, ਕਿੰਨਾ ਜ਼ਿਆਦਾ ਖੂਬਸੂਰਤ ਮਹਿਲ ਇਹ। ਮਹਿਲ ਦੇ ਅੰਦਰ ਅਤੇ ਪਰਮਿਸ਼ਨ ਸਾਡੇ ਲੈ ਲਈ ਹੈ ਕਿਉਂਕਿ ਅਸੀਂ ਸਾਡੇ ਤੋਂ ਲਿਖਵਾਇਆ ਗਿਆ, ਅਤੇ ਇਸ ਮਹਿਲ ਵਿੱਚ ਥੋੜ੍ਹਾ ਜਿਹਾ ਰੋਣਾ ਚੱਲ ਰਿਹਾ ਕਿਉਂਕਿ ਇਸ ਮਹਿਲ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਨਜਾਇਜ਼, ਅਤੇ ਹੁਣ ਇੱਥੇ ਰਾਜਾ ਜੀ ਦੇ ਵੰਸ਼ਜ ਆ ਚੁੱਕੇ ਨੇ, ਰਾਣੀ ਜੀ ਇੱਥੇ ਆਏ ਹੋਏ ਨੇ, ਅਤੇ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਅਤੇ ਵੀਡੀਓ ਬਣਾਉਣ ਦੀ ਆਵਾਂਗੇ, ਅਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਅਸੀਂ ਮਹਿਲ ਦੇ ਅੰਦਰ। ਆਹ ਤੁਸੀਂ ਦੇਖ ਸਕਦੇ ਹੋ ਮਹਿਲ ਕਿੰਨਾ ਜ਼ਿਆਦਾ ਖੂਬਸੂਰਤ ਹੈ, ਬਿਲਕੁਲ ਸਾਰਾ ਕੁਛ ਸੇਮ ਹੈ, ਅਤੇ ਆਹ ਉੱਪਰ ਵਾਲਾ ਫਲੋਰ ਵੀ ਅਤੇ ਨੀਚੇ ਵਾਲਾ ਵੀ ਬਿਲਕੁਲ ਸੇਮ ਹੀ ਬਣਿਆ ਹੋਇਆ, ਅਤੇ ਸਭ ਕੁਛ ਇਹ ਲੱਕੜ ਦਾ ਬਣਿਆ ਹੋਇਆ ਜਿਵੇਂ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਤੁਹਾਨੂੰ ਅਸੀਂ ਅੰਦਰ ਤੋਂ ਦਿਖਾਵਾਂਗੇ ਕਿਵੇਂ ਦਾ ਬਣਿਆ ਹੋਇਆ ਇਹ ਮਹਿਲ, ਅਤੇ ਕਾਫੀ ਜ਼ਿਆਦਾ ਇਹ ਖੂਬਸੂਰਤ ਮਹਿਲ, ਅਤੇ ਹੁਣ ਕਾਫੀ ਜ਼ਿਆਦਾ ਇਹ ਚਰਚਾ ਵਿੱਚ ਵੀ ਆਇਆ ਹੋਇਆ। ਅਤੇ ਦੋਸਤੋ ਤੁਹਾਨੂੰ ਹੁਣ ਅਸੀਂ ਅੰਦਰ ਲੈ ਚੱਲਦੇ ਹਾਂ ਇਸ ਮਹਿਲ ਦੇ, ਅਤੇ ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਦਾ ਇਹ ਮਹਿਲ ਬਣਿਆ ਹੋਇਆ। ਤੁਸੀਂ ਬਾਹਰ ਦਾ ਤੁਸੀਂ ਦੇਖ ਸਕਦੇ ਹੋ ਦ੍ਰਿਸ਼, ਅਤੇ ਆਹ ਦੇਖੋ ਖਾਸ ਬੈਠਣ ਵਾਸਤੇ, ਅਤੇ ਆਹ ਦੇਖ ਸਕਦੇ ਹੋ ਤੁਸੀਂ ਇਹ ਪਹਿਲਾਂ ਦੇ ਟਾਈਮ ਵਿੱਚ ਬਾਲਕਣੀਆਂ ਵਗੈਰਾ ਬਣੀਆਂ ਹੋਈਆਂ ਨੇ। ਆਹ ਦੇਖ ਸਕਦੇ ਹੋ ਕਿਤੇ ਨਾ ਕਿੰਨਾ ਜ਼ਿਆਦਾ ਖੂਬਸੂਰਤ ਹੈ ਮਹਿਲ, ਅਤੇ ਆਲੇ ਦੁਆਲੇ ਪਹਿਲਾਂ ਰਾਹਦਾਰੀ ਬਣੀ ਹੋਈ ਸੀ, ਅਤੇ ਇੱਥੋਂ ਦੀ ਹੁਣ ਰਸਤਾ ਬੰਦ ਕਰ ਦਿੱਤਾ ਗਿਆ ਕਿਉਂਕਿ ਇੱਥੇ ਕਾਫੀ ਜ਼ਿਆਦਾ ਤੋੜ ਭੰਨੀ ਕੀਤੀ ਗਈ, ਜੋ ਕਿ ਸ਼ਰਾਰਤੀ ਤੱਤ ਪਾਉਂਦੇ ਨੇ, ਅਤੇ ਹੁਣ ਇੱਥੇ ਬਿਨਾਂ ਪਰਮਿਸ਼ਨ ਤੋਂ ਕੋਈ ਐਂਟਰੀ ਨਹੀਂ ਹੈਗੀ। ਅਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਆਹ ਚੀਜ਼ ਦੇਖੋ ਕਿਸ ਚੀਜ਼ ਵਾਸਤੇ ਹੋਣੀ, ਦੇਖੋ ਇਹਦੇ ਵਿੱਚ ਸ਼ਾਇਦ ਰੱਸੀ ਪੈਂਦੀ ਹੋਣੀ ਜਾਂ ਕੁਛ ਸਮਾਨ ਵਗੈਰਾ ਖਿੱਚਣ ਵਾਸਤੇ, ਇਹ ਕੁਛ ਹੋਣਾ। ਅਤੇ ਤੁਸੀਂ ਦੇਖ ਸਕਦੇ ਹੋ ਹੁਣ ਥੋੜ੍ਹੀ ਜਿਹੀ ਹਾਲਤ ਥੋੜ੍ਹੀ ਜਿਹੀ ਖਸਤਾ ਹੋ ਚੁੱਕੀ ਹੈ, ਪਰ ਹੁਣ ਇਸ ਨੂੰ ਮੇਨਟੇਨ ਕੀਤਾ ਜਾ ਰਿਹਾ ਹੈ, ਅਤੇ ਰਾਣੀ ਜੀ ਇੱਥੇ ਆਏ ਹੋਏ ਨੇ, ਅਤੇ ਬਾਕੀ ਤੁਹਾਡੇ ਉਹਨਾਂ ਨਾਲ ਵੀ ਗੱਲ ਕਰਵਾਵਾਂਗੇ। ਅਤੇ ਦੇਖੋ ਕਿੰਨਾ ਜ਼ਿਆਦਾ ਖੂਬਸੂਰਤ ਹੈ, ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਪੈਣਾ। ਅਤੇ ਹੁਣ ਇੱਥੇ 2 ਮਹੀਨਿਆਂ ਬਾਅਦ ਤੁਸੀਂ ਦੇਖੋਗੇ ਇਸ ਦਾ ਦ੍ਰਿਸ਼ ਬਿਲਕੁਲ ਹੀ ਚੇਂਜ ਹੋ ਜਾਣਾ, ਅਤੇ ਆਹ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਜ਼ਿਆਦਾ ਖੂਬਸੂਰਤ ਮਹਿਲ ਹੈ ਇਹ। ਆਹ ਦੇਖੋ ਅਤੇ ਹੁਣ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਅੰਦਰ ਮਹਿਲ ਦੇ, ਅਤੇ ਮਹਿਲ ਅੰਦਰੋਂ ਕਿਵੇਂ ਦਾ ਬਣਿਆ ਹੋਇਆ, ਅਤੇ ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ ਮਹਿਲ ਕਿਵੇਂ ਦਾ, ਅਤੇ ਤੁਹਾਨੂੰ ਇਹ ਹੀਰਾ ਮਹਿਲ ਕਿਵੇਂ ਲੱਗਿਆ ਤੁਸੀਂ ਆਪਣੇ ਕਮੈਂਟ ਮਾਰ ਕੇ ਜ਼ਰੂਰ ਦੱਸਿਓ। ਅਤੇ ਦੋਸਤੋ ਦੇਖ ਸਕਦੇ ਹੋ ਇੱਕ ਪਾਸੇ, ਆਹ ਦੇਖੋ ਥੋੜ੍ਹਾ ਜਿਹਾ ਰਿਸਕੀ ਰਸਤਾ ਹੈ ਤਾਂ ਅਸੀਂ ਇਸ ਸਾਈਡ ਨਹੀਂ ਜਾਵਾਂਗੇ ਤੁਹਾਨੂੰ। ਆਹ ਦੇਖੋ ਦੋਸਤੋ ਲੱਕੜਾਂ ਦਾ, ਪੂਰੇ ਲੱਕੜਾਂ ਦਾ ਸਾਰਾ ਕੰਮ ਕੀਤਾ ਹੋਇਆ ਲੱਕੜ ਦਾ, ਅਤੇ ਇਸਨੂੰ ਬਣਾਇਆ ਰਾਜਸਥਾਨ ਦੇ ਕਲਾਕਾਰ ਨੇ। ਅਤੇ ਹੁਣ ਆਪਾਂ ਆ ਚੁੱਕੇ ਹਾਂ ਮਹਿਲ ਦੇ ਅੰਦਰ, ਅਤੇ ਇਹ ਫਸਟ ਫਲੋਰ ਹੈ ਅਤੇ ਜਿੱਥੋਂ ਤੁਹਾਨੂੰ ਦਿਖਾ ਰਹੇ ਹਾਂ, ਅਤੇ ਆ ਦੇਖ ਸਕਦੇ ਹੋ ਛੱਤਾਂ, ਇਹ ਨਾਲ ਆਪਣੇ ਆਏ ਹੋਏ ਆਪਣਾ ਭਰਾ ਹਿਮੰਤ ਜੋ ਕਿ ਇੱਥੋਂ ਦਾ ਹੀ ਵਸਨੀਕ ਹੈ। ਅਤੇ ਹੁਣ ਆਪਾਂ ਅੰਦਰ ਜਾ ਰਹੇ ਹਾਂ ਮਹਿਲ ਦੇ।
ਖਾਸ ਬੈਠਣ ਦਾ ਪ੍ਰਬੰਧ ਕੀਤਾ ਗਿਆ ਇੱਥੇ ਤੁਸੀਂ ਦੇਖ ਸਕਦੇ ਦੋਸਤੋ ਨੀਚੇ ਵੀ ਜਾਂਦਾ ਨੀਚੇ ਵਾਲੇ ਫਲੋਰ ਹੈ ਅਤੇ ਇੱਥੋਂ ਦੀ ਵੀ ਆਪਾਂ ਨੀਚੇ ਜਾ ਸਕਦੇ ਹਾਂ ਅਤੇ ਸਭ ਕੁਛ ਜ਼ਿਆਦਾ ਬਹੁਤ ਹੀ ਜ਼ਿਆਦਾ ਖੂਬਸੂਰਤ ਇਹ ਮਹਿਲ ਬਣਾਇਆ ਹੋਇਆ ਇੱਥੋਂ ਦੀ ਰਸਤਾ ਬੰਦ ਹੈ ਅਤੇ ਮਹਿਲ ਅੰਦਰੋਂ ਕਿਵੇਂ ਹੈ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਅਤੇ ਆਹ ਦੇਖ ਸਕਦੇ ਬਹੁਤ ਹੀ ਜ਼ਿਆਦਾ ਖੂਬਸੂਰਤ ਇਹ ਮਹਿਲ ਮਹਾਰਾਜਾ ਪ੍ਰਤਾਪ ਸਿੰਘ ਨਾਭਾ ਅਤੇ ਦੋਸਤੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਅਤੇ ਹੁਣ ਮੇਨਟੇਨੈਂਸ ਦਾ ਕੰਮ ਸ਼ੁਰੂ ਹੋ ਚੁੱਕਿਆ ਅਤੇ 2 ਜਾਂ 3 ਮੰਥ ਲੱਗਣੇ ਨੇ ਅਤੇ ਮਹਿਲ ਦੇਖਣ ਵਾਲਾ ਹੋਊਗਾ ਕਾਫੀ ਜ਼ਿਆਦਾ ਖੂਬਸੂਰਤ ਮਹਿਲ ਜੋ ਕਿ ਨਾਭਾ ਦੀ ਇੱਕ ਸ਼ਾਨ ਹੈ ਜੋ ਕਿ ਹੁਣ ਇਸ ਨੂੰ ਦੁਬਾਰਾ ਤੋਂ ਮੇਨਟੇਨ ਕੀਤਾ ਜਾ ਰਿਹਾ ਅੰਦਰੋਂ ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਖੂਬਸੂਰਤ ਇਹ ਮਹਿਲ ਇਹ ਅਸੀਂ ਹੁਣ ਅੰਦਰ ਤੋਂ ਦਿਖਾ ਰਹੇ ਹਾਂ ਅਤੇ ਹੁਣ ਆਪਾਂ ਜਾਵਾਂਗੇ ਇਸ ਮਹਿਲ ਦੇ ਉੱਪਰ ਅਤੇ ਉੱਪਰ ਤੋਂ ਦਿਖਾਵਾਂਗੇ ਵੀ ਕਿੱਥੇ ਸ਼ੂਟਿੰਗਾਂ ਹੁੰਦੀਆਂ ਨੇ ਤੁਸੀਂ ਪਿੱਛੇ ਜੇ ਗਾਣਾ ਸੁਣਿਆ ਹੋਣਾ ਸਿਮਰਤ ਰਾਹਾ ਅਤੇ ਆਰਨੇ ਅਤੇ ਫਿਲਮਾਂ ਦੀ ਵੀ ਸ਼ੂਟਿੰਗ ਹੁੰਦੀ ਹੈ ਤਾਂ ਤੁਹਾਨੂੰ ਸਭ ਕੁਝ ਦਿਖਾਵਾਂਗੇ ਇਸ ਮਹਿਲ ਵਿੱਚ ਅਤੇ ਤੁਸੀਂ ਦੇਖਿਆ ਹੋਣਾ ਇਹੀ ਹੈ ਮੇਨ ਐਂਟਰੀ ਗੇਟ ਅਤੇ ਇਸ ਤੋਂ ਬਾਅਦ ਹੁਣ ਜਾ ਰਹੇ ਹਾਂ ਅਸੀਂ ਉੱਪਰ ਅਤੇ ਉੱਪਰ ਦਾ ਤੁਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਕੀ ਕੁਛ ਹੈ ਜਿੱਥੇ ਹੁੰਦੀਆਂ ਨੇ ਸ਼ੂਟਿੰਗਾਂ ਅਤੇ ਤੁਹਾਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਇੱਥੇ ਜਦੋਂ ਵੀ ਤੁਸੀਂ ਆਓਗੇ ਤਾਂ ਪਰਮਿਸ਼ਨ ਲੈਣੀ ਕਾਫੀ ਜ਼ਿਆਦਾ ਜ਼ਰੂਰੀ ਹੈ ਬਿਨਾਂ ਪਰਮਿਸ਼ਨ ਤੋਂ ਤੁਸੀਂ ਇੱਥੇ ਐਂਟਰ ਨਹੀਂ ਕਰ ਸਕਦੇ ਅਤੇ ਦੇਖ ਸਕਦੇ ਹੋ ਇੱਥੇ ਕਾਫੀ ਜ਼ਿਆਦਾ ਲੋਕ ਦੇਖਣ ਆਏ ਹੋਏ ਨੇ ਇਸ ਮਹਿਲ ਦਾ ਕਿਉਂਕਿ ਹੁਣ ਇੱਥੇ ਐਂਟਰੀ ਬੰਦ ਹੈ ਅਤੇ ਪਹਿਲਾਂ ਤਾਂ ਵੈਸੇ ਆ ਸਕਦੇ ਸੀ ਪਰ ਉਦੋਂ ਵੀ ਪਰਮਿਸ਼ਨ ਲੈਣੀ ਪੈਂਦੀ ਸੀ ਅਤੇ ਹੁਣ ਇੱਥੇ ਥੋੜ੍ਹਾ ਜਿਹਾ ਨੁਕਸਾਨ ਜਿਹਾ ਹੋਇਆ ਸੀ ਤਾਂ ਕਰਕੇ ਹੁਣ ਪਰਮਿਸ਼ਨ ਲੈਣੀ ਜ਼ਰੂਰੀ ਹੋ ਚੁੱਕੀ ਹੈ ਤੁਸੀਂ ਦੇਖ ਸਕਦੇ ਹੋ ਮਹਿਲ ਕਾਫੀ ਜ਼ਿਆਦਾ ਹੁਣ ਹਾਲ ਥੋੜ੍ਹੀ ਜਿਹੀ ਖਰਾਬ ਹੋ ਚੁੱਕੀ ਹੈ ਅਤੇ ਪਰ ਹੁਣ ਇੱਥੇ ਮੇਨਟੇਨੈਂਸ ਦਾ ਕੰਮ ਚੱਲ ਰਿਹਾ ਜੋ ਕਿ ਜਲਦੀ ਹੀ ਕੰਪਲੀਟ ਹੋ ਜਾਣਾ